ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਡਾਕਟਰ ਸ਼ਿਖਾ ਚਾਵਲਾ ਹਾਂ ਔਰ ਪਟੇਲ ਹਸਪਤਾਲ ਦੇ ਕੈਂਸਰ ਵਿਭਾਗ ਵਿੱਚ ਰੇਡੀਏਸ਼ਨ ਡਿਪਾਰਟਮੈਂਟ ਵਿੱਚ ਹਾਂ। ਇਸ ਮਹਾਮਾਰੀ ਦੇ ਸਮੇਂ ਵਿੱਚ ਤੁਹਾਨੂੰ ਕੈਂਸਰ ਦੀ ਸੁਵਿਧਾਵਾਂ ਬਾਰੇ ਕੁਝ ਥੋੜ੍ਹੀ ਬਹੁਤ ਜਾਣਕਾਰੀ ਦੇਣਾ ਚਾਹੁੰਦੀ ਹਾਂ। ਕੈਂਸਰ ਇੱਕ ਖਤਰਨਾਕ ਬਿਮਾਰੀ ਹੈ ਜਿਸ ਦੇ ਇਲਾਜ ਦੇ ਵਿੱਚ ਜੇ ਜ਼ਰੂਰਤ ਤੋਂ ਜ਼ਿਆਦਾ ਦੇਰੀ ਕੀਤੀ ਜਾਏ ਤਾਂ ਇਹ ਜਾਨ ਨੂੰ ਹਾਨੀ ਪਹੁੰਚਾ ਸਕਦੀ ਹੈ। ਕੈਂਸਰ ਦੀ ਮਾਤਰਾ ਇੰਡੀਆ ਵਿੱਚ ਬਹੁਤ ਤੇਜ਼ੀ ਨਾਲ ਵੱਧ ਰਹੀ ਹੈ। ਹਰ ਸਾਲ ਕਰੀਬਨ 11 ਲੱਖ ਨਵੇਂ ਕੇਸ ਪਾਏ ਜਾਂਦੇ ਹਨ ਔਰ 7 ਲੱਖ ਤੋਂ ਉੱਪਰ ਮੌਤ ਹੋ ਜਾਂਦੀ ਹੈ। ਇਸ ਮਹਾਮਾਰੀ ਦੇ ਸਮੇਂ ਵਿੱਚ ਵੀ ਕੈਂਸਰ ਦੇ ਸਾਰੇ ਸੁਵਿਧਾਵਾਂ ਪਟੇਲ ਹਸਪਤਾਲ ਵਿੱਚ ਉਪਲਬਧ ਹਨ। ਅਸੀਂ ਸਾਰੀ ਪ੍ਰੀਕੋਸ਼ਨ ਜਿਹੜੀ ਵੀ ਮਰੀਜ਼ ਨੂੰ ਸੇਫ ਰੱਖਣ ਲਈ ਜ਼ਰੂਰੀ ਹੈ ਉਹ ਸਾਰੇ ਰੂਲਸ ਦੇ ਮੁਤਾਬਿਕ ਫੋਲੋ ਕਰ ਰਹੇ ਹਾਂ। ਪੇਸ਼ੈਂਟ ਨੂੰ ਅਪੁਆਇੰਟਮੈਂਟ ਜਾਂ ਟਾਈਮ ਦਿੱਤਾ ਜਾਂਦਾ ਹੈ ਜਿਸ ਵਿੱਚ ਪੇਸ਼ੈਂਟ ਦੀ ਸੋਸ਼ਲ ਡਿਸਟੈਂਸਿੰਗ ਵੀ ਮੇਨਟੇਨ ਰਹੇ ਔਰ ਜ਼ਿਆਦਾ ਪੇਸ਼ੈਂਟ ਦਾ ਆਪਸ ਵਿੱਚ ਘੱਟੋ ਘੱਟ ਕੰਟੈਕਟ ਹੋਏ। ਪੇਸ਼ੈਂਟ ਨੂੰ ਅਗਲੀ ਅਪੁਆਇੰਟਮੈਂਟ ਲਈ ਪਾਸ ਜਾਂ ਇੱਕ ਪੇਪਰ ਦਿੱਤਾ ਜਾਂਦਾ ਹੈ ਜਿਸ ਨਾਲ ਤੁਹਾਨੂੰ ਕਿ ਆਪਣੇ ਲੋਕਲ ਐਡਮਿਨਿਸਟ੍ਰੇਸ਼ਨ ਜਾਂ ਡੀਸੀ ਦੇ ਆਫਿਸ ਤੋਂ ਕਰਫਿਊ ਪਾਸ ਬਣਾਉਣ ਵਿੱਚ ਸਹੂਲਤ ਹੋਏ ਔਰ ਤੁਸੀਂ ਆਪਣਾ ਇਲਾਜ ਜਾਰੀ ਰੱਖ ਸਕੋ। ਐਡਮਿਨਿਸਟ੍ਰੇਸ਼ਨ ਜਿਹੜੀ ਹੈ ਉਹ ਸਾਡੇ ਨਾਲ ਪੂਰਾ ਕੋਪਰੇਟ ਕਰ ਰਹੀ ਹੈ। ਜਿਹੜੀ ਵੀ ਜਾਨਲੇਵਾ ਬਿਮਾਰੀਆਂ ਹੁੰਦੀਆਂ ਹਨ ਜਾਂ ਜਿਸ ਵਿੱਚ ਜਾਨ ਨੂੰ ਖਤਰਾ ਹੁੰਦਾ ਹੈ ਉਸ ਵਿੱਚ ਕੋਈ ਵੀ ਬਾਧਾ ਨਹੀਂ ਆ ਰਹੀ ਹੈ। ਇਸ ਤੋਂ ਇਲਾਵਾ ਪਟੇਲ ਹਸਪਤਾਲ ਨੇ ਫੋਨ ਤੇ ਕੰਸਲਟੇਸ਼ਨ ਵੀ ਸ਼ੁਰੂ ਕੀਤੀ ਹੈ ਜਿਸ ਵਿੱਚ ਕਿ ਮਰੀਜ਼ ਆਪਣੇ ਜਾਨੂ ਡਾਕਟਰ ਨਾਲ ਜਾਂ ਆਪਣੇ ਮੁਹੱਈਆ ਡਾਕਟਰ ਨਾਲ ਸੰਪਰਕ ਕਰ ਸਕਦੇ ਹਨ ਤੇ ਆਪਣੀ ਦੁਵਿਧਾਵਾਂ ਬਾਰੇ ਪੁੱਛ ਸਕਦੇ ਹਨ। ਜਿਸ ਮਰੀਜ਼ ਨੂੰ ਪਤਾ ਹੀ ਨਹੀਂ ਚੱਲ ਰਿਹਾ ਕਿ ਉਹਦੀ ਬਿਮਾਰੀ ਇਸ ਸਟੇਜ ਤੇ ਹੈ ਕਿ ਉਹਨੂੰ ਹਜੇ ਇਲਾਜ ਕਰਾਉਣਾ ਚਾਹੀਦਾ ਹੈ ਜਾਂ ਉਹ ਕੁਝ ਦੇਰ ਰੁਕ ਸਕਦਾ ਹੈ, ਉਹ ਆਪਣੇ ਡਾਕਟਰ ਨੂੰ ਸੰਪਰਕ ਕਰਕੇ ਜਾਣਕਾਰੀ ਲੈ ਕੇ ਫਿਰ ਟਾਈਮ ਲੈ ਕੇ ਹਸਪਤਾਲ ਆ ਸਕਦੇ ਹਨ ਤਾਂ ਕਿ ਉਹਦਾ ਵੀ ਘੱਟੋ ਘੱਟ ਟਾਈਮ ਲੱਗੇ ਔਰ ਡਾਕਟਰ ਉਹਨੂੰ ਮਿਲ ਵੀ ਜਾਣ। ਮੈਂ ਤੁਹਾਨੂੰ ਇੱਕ ਹੋਰ ਜ਼ਰੂਰੀ ਜਾਣਕਾਰੀ ਦੇਣਾ ਚਾਹੁੰਦੀ ਹਾਂ ਕਿ ਜਿੰਨੇ ਵੀ ਪੇਸ਼ੈਂਟ ਹਸਪਤਾਲ ਵਿੱਚ ਆ ਰਹੇ ਹੈ ਜਾਂ ਜੋ ਵੀ ਸਟਾਫ ਹਸਪਤਾਲ ਵਿੱਚ ਆ ਰਿਹਾ ਹੈ ਉਹ ਡੇਲੀ ਸਕਰੀਨ ਹੁੰਦੇ ਹੈ ਕਿ ਉਹਨਾਂ ਨੂੰ ਕੋਈ ਬੁਖਾਰ ਜਾਂ ਕੋਵਿਡ ਦੇ ਕੋਈ ਨਿਸ਼ਾਨੀਆਂ ਤਾਂ ਨਹੀਂ ਹੈ ਔਰ ਅਥਾਰਟੀਜ਼ ਨੂੰ ਵੀ ਨਾਲ ਦੀ ਨਾਲ ਇਨਫੋਰਮ ਕਰ ਦਿੱਤਾ ਜਾਂਦਾ ਹੈ ਜੇ ਸਾਨੂੰ ਕੋਈ ਲੱਗਦਾ ਹੈ ਕਿ ਜਿਸ ਵਿੱਚ ਜੇ ਸਿਮਟਮ ਜਾਂ ਇਹ ਨਿਸ਼ਾਨੀਆਂ ਹੋ ਸਕਦੀਆਂ ਹਨ ਉਹਦੇ ਲਈ ਅਲੱਗ ਕਾਰਨਰ ਬਣਾਇਆ ਗਿਆ ਹੈ, ਉਹਨੂੰ ਸਾਰੇ ਪੇਸ਼ੈਂਟਸ ਵਿੱਚ ਮਿਕਸ ਨਹੀਂ ਕੀਤਾ ਜਾਂਦਾ। ਜਿਹੜਾ ਪੇਸ਼ੈਂਟ ਪੋਜ਼ਿਟਿਵ ਦੀ ਤਰ੍ਹਾਂ ਲੱਗਦਾ ਹੈ ਉਹਨੂੰ ਇਨਫੋਰਮ ਕਰਕੇ ਸਿਵਲ ਹਸਪਤਾਲ ਭੇਜ ਦਿੱਤਾ ਜਾਂਦਾ ਹੈ ਔਰ ਜਿਹਦੇ ਵਿੱਚ ਸਾਨੂੰ ਥੋੜ੍ਹਾ ਬਹੁਤ ਸ਼ੱਕ ਲੱਗਦਾ ਹੈ ਔਰ ਉਹਦੀ ਸਰਜਰੀ ਜਾਂ ਕੋਈ ਪ੍ਰੋਸੀਜਰ ਜ਼ਰੂਰੀ ਹੈ ਅਤੇ ਉਹਦੇ ਵਿੱਚ ਅਸੀਂ ਟੈਸਟ ਵੀ ਅਵੇਲੇਬਲ ਕਰਵਾ ਰਹੇ ਹਾਂ। ਧੰਨਵਾਦ।